नमस्कार दोस्तों, मैं थोड़ा दोस्त मनु मोड़ ते। पहला मैनू वीडियो विच कमेंट करके तुसी दस दो कि मैं इस टाइप नाल जे तुहानू क्लासेस प्रोवाइड करावां तां ओह ओके है, जां स्लाइड्स बना के या प्रेजेंटेशंस बना के वीडियो बना के प्रोवाइड करावां तां ओके है। तां मैनू कमेंट कर दिओ कि सर सानू समझ आ रही है ये क्लास। जे नहीं आ रही है तां कमेंट विच लिख दिओ कि सर ये क्लास सानू समझ च नहीं आई। ओके दोस्तों, इस क्लास में आप संविधान और उसकी विशेषतावां बारे मेन मेन गल्लां जिहड़े पॉइंट ने जिहड़े एग्जाम के पॉइंट ऑफ व्यू नाल काफ़ी इंपोर्टेंट ने वह कवर करांगे। हुण आपां अज्ज दी क्लास स्टार्ट करिए। सब तो पहले आपां संविधान और उसकी विशेषतावां का एक टॉपिक स्टार्ट कर लें। यह पढ़न तो पहले आपां नूं पता होना चाहिए कि गवर्नमेंट की हुंदी है। अपनी गवर्नमेंट मीनस सरकार की गल करिए, कुछ व्यक्तियों का समूह हुंदा है जो सोशल लाइफ अपनी समाजिक लाइफ में कुछ रूलों का निर्माण करते हैं। तो यह रूल्स समाज में जिहड़े भी लोग रहिंदे ने सारे टाइप के लोगों वास्ते इनकलूड किए जाते, तो सारे लोगों को यह रूल्स मानने पैंदे ने। हुण एक एग्जाम्पल के थ्रू तुहानू गवर्नमेंट की डेफिनेशन मैं दस दिंदा। जिवें कि एक टोकरे में भांडे रखे हुए ने, वह खड़कणगे तो जरूर है ना, खड़कती है जे इको थां ते भांडे पए ने। इस तरह अपने भारत में भी अलग अलग बोलचाल वाले, अलग अलग धर्म वाले, अलग अलग लुक्स वाले, अलग अलग पहनावा वाले लोग रहिंदे ने। यह सारे अलग अलग लोग कई बार तो काफ़ी खुश रहिंदे ने, सब नाल मिलजुल के रहिंदे ने, पर कदे कदे यह भांडे जिवें आपस में खड़क भी जाते हैं। यह लोग आपस में ना खड़कन कुछ रूल बना दिते ने। हुण जे कोई खड़केगा, जानबूझ के खड़केगा, किसी होर नाल मतलब कि लड़ाई करेगा, तो उसनों पता होगा कि जे मैं जानबूझ के मेरे ते कोई रूल बनाया होया है, जे इसनों तोड़ांगा तो मेरे ते कार्रवाई हो सकती है। ओवरऑल गल करिए, गवर्नमेंट कुछ व्यक्तियों का समूह हुंदा है जो कि कानून यानी रूल्स नूं निर्माण करन दा जां रूल्स नूं लागू करन दा जां हटाउण दा काम करदे ने। इस तों बाद आपां फॉर्म्स ऑफ गवर्नमेंट की गल करिए, मतलब गवर्नमेंट दीआं कुछ किस्मां की गल करिए। गवर्नमेंट दीआं नॉर्मल तीन तरह दे किस्मां अपने पूरे वर्ल्ड विच देखण नूं मिलदियां ने। आपां गल कर रही है ऑटोक्रेसी यानी इक तंत्र दी। ऑटोक्रेसी विच की हुंदा दोस्तों, एक राजा हुंदा जिस दे हाथ में सारी पावर्स होंदी ने, मतलब वह सज़ा भी दे सकता है, सज़ा नूं माफ़ भी कर सकता है, जद चाहे कोई रूल बना सकता है, या जद चाहे कोई रूल अपने तो इलावा बाकी सारे ते लागू कर सकता है। तो वह कह सकता है कि यह रूल ने यह सिर्फ साड़ी फैमिली ते यह लागू नहीं होंगे, बाकी सारी जिहड़े भी देश ने उन्हां ते यह लागू होगा। ऑटोक्रेसी का मतलब की हुंदा है कि एक व्यक्ति हुंदा है जो पूरे राज्य नूं पूरे देश नूं संचालन करता है, अपनी मर्जी के अकॉर्डिंग जो उहदा मन करता है वह रूल बना सकता है, वह रूल तोड़ सकता है। सैकेंड टाइप ऑफ गवर्नमेंट की गल करिए, एरिस्टोक्रेसी यानी कुलीन वर्ग। कुलीन वर्ग तुसीं नाम सुना होगा, जिवें कि एक पिंड विच या किसी कस्बे विच कुछ अमीर व्यक्तियों का समूह हुंदा जिन्हां कोल जमीना अते पैसे थोड़े ज़्यादा हुंदे ने, तां उह पैसे दे या जमीना दे जोर ते ही जिहड़े कि उस एरिए दे सरपंच वगैरह कुछ बन जाते हैं। इस तो बाद इन्हां दी पीढ़ी दर पीढ़ी चलती रहिंदी है। जिवें कि एक कुलीन वर्ग का कोई पिता उस दे पूरे एरिए ते राज कर रहा है, तो उसकी डैथ होने तो बाद उसका जिहड़ा मुंडा होगा उसनों जिहड़ा पूरा वह सरपंच वगैरह बना दिता जाता है। इस तरह की गवर्नमेंट नूं एरिस्टोक्रेसी नामक गवर्नमेंट के नाम नाल आपां जाणदे आ। इस तों बाद गल करिए डेमोक्रेसी की। डेमोक्रेसी जिवें कि अपने भारत में, डेमोक्रेसी का मतलब की हुंदा है लोकतंत्र। लोकतंत्र विच हुंदा कि है दोस्तों, लोगों द्वारा ही सरकारां नूं चुने जांदा है। मीनस अपने वर्गे आम लोग जिहड़े सरकार चुणदे ने, तो 5 साल तक उन्होंने देखते हैं, उन्होंने टाइम पीरियड होंगे, जे चंगा काम करते ठीक है, तो नहीं लोगों के हाथ में होंगी पावर कि उस सरकार को चेंज करके किसी होर सरकार को भी मौका दे सकते हैं। तो दोस्तों उम्मीद है तुम्हें इतने तक यह पूरी गल समझ आ गई होगी। जो समझ आ गई है तो वीडियो में यस लिख के कमेंट जरूर कर दौ। इस तो बाद आप गल कर रहे हैं वट इज मीनिंग ऑफ रिपब्लिक यानी गणतंत्र का मतलब की है। जिवें कि तुहानूं मैं ऑलरेडी दस दिता है, जिस व्यवस्था में कुछ लोगों का समूह मिलकर किसी एक व्यक्ति मुखिया चुना जाता है। जिवें कि भारत में अपना प्रेजिडेंट चुने जाता है, मतलब कि जिहड़े लोग आप चुने होंगे ने उन्हां द्वारा एक वोटिंग होंगी है, वह अगे जाके अपने भारत का प्रेजिडेंट चुनते हैं, तो करके अपने भारत में भी गणतंत्र राज्य यानी रिपब्लिक इंडिया के नाम नाल जाना जाता है। कर दी गल तो आप कर ली। इस तो बाद गल कर लें जुडिशरी की यानी न्यायपालिका की। ओके दोस्तों, न्यायपालिका का काम की हुंदा है? हुण जुडिशरी यानी न्यायपालिका का काम की हुंदा है? सरकारां दी पावर हुंदी है, तुहानूं पता जे सरकार कोल पावर दित्ती जावे तां उसदा गलत फायदा काफ़ी उठा सकदे ने, ते चंगा फायदा तां करन तों गए सरकार हमेशा गलत ही फायदा उठाउंदी है जे उहनां नूं पावर मिल जांदी है। तां जुडिशरी की हुंदी है? इसका काम हुंदा है कि सरकार दी पावर ते लिमिट लगाउणा यानी इसनूं कंट्रोल विच रखना। बदले तौर ते समझो, जेकर कोई भी सरकारी बंदा, सरकारी अधिकारी या कोई भी सरकारी राजनेता
ਆਪਣੀ ਸਰਕਾਰ ਦੀ ਪਾਵਰ ਨਾਲ ਕੋਈ ਵੀ ਝੂਠਾ ਕੇਸ ਕਿਸੇ ਤੇ ਕਰ ਦਿੰਦੀ ਹੈ ਤਾਂ ਨਿਆਂਪਾਲਿਕਾ ਦੀ ਮਦਦ ਨਾਲ ਤੁਸੀਂ ਆਵਾਜ਼ ਉਠਾ ਸਕਦੇ ਹੋ ਅਤੇ ਜਾ ਕੇ ਆਪਣਾ ਹਾਈ ਕੋਰਟ ਵਿੱਚ ਇੱਕ ਹੈਵੀਅਸ ਕੋਰਪਸ ਨਾਮ ਦੀ ਅਰਜ਼ੀ ਦੇ ਸਕਦੇ ਹੋ। ਇਗਜ਼ਾਮ ਵਿੱਚ ਹੈਵੀਅਸ ਕੋਰਪਸ ਨਾਮਕ ਐਪਲੀਕੇਸ਼ਨ ਬਾਰੇ ਵੀ ਕਾਫੀ ਪੁੱਛਿਆ ਜਾਂਦਾ ਹੈ ਤਾਂ ਕਰਕੇ ਇਸ ਨੂੰ ਇੱਕ ਵਾਰੀ ਚੰਗੀ ਤਰ੍ਹਾਂ ਯਾਦ ਕਰ ਲਿਓ ਕਿ ਹੈਵੀਅਸ ਕੋਰਪਸ ਐਪਲੀਕੇਸ਼ਨ ਆਪਾਂ ਕਿਸ ਯੂਜ਼ ਲਈ ਆਪਾਂ ਕਰ ਸਕਦੇ ਹਾਂ, ਕਿਸ ਮਤਲਬ ਕਿਸ ਵਰਤੋਂ ਲਈ ਆਪਾਂ ਯੂਜ਼ ਕਰ ਸਕਦੇ ਹਾਂ। ਹੈਵੀਅਸ ਕੋਰਪਸ ਅਰਜ਼ੀ ਦਾ ਕੀ ਕੰਮ ਹੈ? ਆਪਾਂ ਹਾਈ ਕੋਰਟ ਵਿੱਚ ਜਾਂਦੇ ਹਾਂ ਅਤੇ ਉੱਥੇ ਆਪਾਂ ਕਹਿੰਦੇ ਹਾਂ ਹਾਈ ਕੋਰਟ ਦੇ ਜੱਜ ਨੂੰ ਕਿ ਸਰ ਝੂਠਾ ਕੇਸ ਲਗਾ ਕੇ ਮੈਨੂੰ ਫਸਾ ਦਿੱਤਾ ਹੈ, ਅਤੇ ਅੱਗੇ ਹਾਈ ਕੋਰਟ ਸਰਕਾਰ ਨੂੰ ਫਟਕਾਰ ਲਗਾਉਂਦੀ ਹੈ ਹੁੰਦੀ ਹੈ ਅਤੇ ਉਸਨੂੰ ਪੇਸ਼ ਹੋਣ ਦਾ ਹੁਕਮ ਦਿੰਦੀ ਹੈ ਅਤੇ ਜਿਸ ਵਿੱਚ ਪੂਰੀ ਦਲੀਲ ਸੁਣੀ ਜਾਂਦੀ ਹੈ। ਜੇ ਕੇਸ ਝੂਠਾ ਨਿਕਲਦਾ ਹੈ ਤਾਂ ਸਰਕਾਰ ਨੂੰ ਚੰਗਾ ਜੁਰਮਾਨਾ ਭਰਨਾ ਪੈਂਦਾ ਹੈ ਜਾਂ ਸਰਕਾਰੀ ਪਦ ਤੋਂ ਹਟਾਇਆ ਜਾ ਸਕਦਾ ਉਹ ਕੈਂਡੀਡੇਟ। ਐਂਡ ਇਹ ਜਿਹੜੀ ਨਿਆਂਪਾਲਿਕਾ ਹੈ ਕਿਵੇਂ ਸਜ਼ਾ ਦਿੰਦੀ ਹੈ, ਕਿਹੜੇ ਧਾਰਾਵਾਂ ਦੇ ਤਹਿਤ ਇਹ ਸਜ਼ਾਵਾਂ ਸੁਣਾਉਂਦੀ ਹੈ, ਇਹ ਕਿੱਥੇ ਲਿਖੀ ਹੋਈ ਹੈ? ਆਪਣੇ ਸੰਵਿਧਾਨ ਯਾਨੀ ਇੱਕ ਬੁੱਕ ਵਿੱਚ ਲਿਖੀ ਹੋਈ ਹੈ ਜਿਸ ਨੂੰ ਆਪਾਂ ਇੰਡੀਅਨ ਕੌਨਸਟੀਟਿਊਸ਼ਨ ਯਾਨੀ ਭਾਰਤੀ ਸੰਵਿਧਾਨ ਦੇ ਨਾਮ ਨਾਲ ਜਾਣਦੇ ਹਾਂ। ਤਾਂ ਕੌਨਸਟੀਟਿਊਸ਼ਨ ਦੀ ਗੱਲ ਕਰੀਏ, ਕੌਨਸਟੀਟਿਊਸ਼ਨ ਵਿੱਚ ਲਿਖਿਆ ਕੀ ਹੈ ਕਿ ਸਾਰਿਆਂ ਲਈ ਬਰਾਬਰ ਕਾਨੂੰਨ ਬਣਾਏ ਗਏ ਨੇ। ਕਾਨੂੰਨ ਮਤਲਬ ਕੁਝ ਰੂਲ ਡਿਸਾਈਡ ਕੀਤੇ ਗਏ ਨੇ ਤਾਂ ਜੋ ਪੂਰੀ ਸੋਸ਼ਲ ਲਾਈਫ ਜਿਹੜੇ ਵੀ ਸਮਾਜਿਕ ਲੋਕ ਆ ਉਹਨਾਂ 'ਤੇ ਇਹ ਰੂਲ ਅਪਲਾਈ ਕੀਤੇ ਜਾਣ ਤਾਂ ਕਿ ਉਹ ਆਪਣੀ ਲਿਮਿਟ ਵਿੱਚ ਰਹਿਣ। ਡੈਫੀਨੇਸ਼ਨ ਦੀ ਗੱਲ ਕਰੀਏ, ਕੌਨਸਟੀਟਿਊਸ਼ਨ ਇਜ਼ ਏ ਰੂਲ ਬੁੱਕ ਫੋਰ ਐਵਰੀਵਨ ਐਂਡ ਆਲਸੋ ਗਿਵਨ ਰਾਈਟਸ ਟੂ ਐਵਰੀਵਨ। ਇਸ ਤੋਂ ਇਲਾਵਾ ਜਿਹੜੇ ਵੀ ਭਾਰਤ ਦੇ ਲੋਕ ਨੇ ਭਾਰਤ ਦੇ ਦਾਇਰੇ ਦੇ ਅੰਦਰ ਆਉਂਦੇ ਨੇ ਉਹਨਾਂ ਨੂੰ ਰਾਈਟ ਕੁਝ ਆਪਣੇ ਹੱਕ ਪ੍ਰਦਾਨ ਕਰਦੀ ਹੈ ਅਤੇ ਇਹਨਾਂ ਹੱਕ ਨੂੰ ਭਾਰਤ ਵਿੱਚ ਕੋਈ ਵੀ ਕੈਂਡੀਡੇਟ ਜਾਂ ਕੋਈ ਵੀ ਸਰਕਾਰ ਆਮ ਮਨੁੱਖ ਤੋਂ ਖੋਹ ਨਹੀਂ ਸਕਦੀ। ਇਹਨਾਂ ਅਧਿਕਾਰਾਂ ਕਰਕੇ ਹੀ ਆਪਾਂ ਭਾਰਤ ਵਿੱਚ ਕੋਈ ਵੀ ਬੋਲੀ ਬੋਲ ਸਕਦੇ ਹਾਂ, ਕੋਈ ਵੀ ਕਿਸੇ ਵੀ ਤਰ੍ਹਾਂ ਦੇ ਕੱਪੜੇ ਪਹਿਨ ਸਕਦਾ ਹੈ, ਕੋਈ ਵੀ ਕਿਸੇ ਦਾ ਧਰਮ ਅਪਣਾ ਸਕਦਾ ਹੈ ਜਾਂ ਧਰਮ ਛੱਡ ਸਕਦਾ ਹੈ, ਮਤਲਬ ਬੋਲਣ ਦੀ ਆਜ਼ਾਦੀ ਹੈ। ਇਹਨਾਂ ਰਾਈਟਸ ਦੇ ਅਕੋਰਡਿੰਗ ਹੀ ਜਿਹੜੇ ਕਿ ਫੰਡਾਮੈਂਟਲਸ ਰਾਈਟ ਹੁੰਦੇ ਨੇ ਇਹਨਾਂ ਦੇ ਅਕੋਰਡਿੰਗ ਹੀ ਜਿਹੜੇ ਇਸ ਕੌਨਸਟੀਟਿਊਸ਼ਨ ਆਫ ਇੰਡੀਆ ਵਿੱਚ ਲਿਖਿਆ ਗਿਆ ਹੈ। ਭਾਰਤੀ ਸੰਵਿਧਾਨ ਹੈ ਇਸ ਵਿੱਚ 22 ਭਾਗ ਨੇ। ਇਹ ਵੀ ਇਗਜ਼ਾਮ ਵਿੱਚ ਕਾਫੀ ਵਾਰ ਪੁੱਛ ਲਿਆ ਗਿਆ ਕਿ ਭਾਰਤੀ ਸੰਵਿਧਾਨ ਵਿੱਚ ਭਾਗ ਦੀ ਸੰਖਿਆ ਕਿੰਨੀ ਹੈ, ਤਾਂ 22 ਆਪਾਂ ਨੂੰ ਯਾਦ ਰੱਖਣਾ ਪਵੇਗਾ ਅਤੇ 395 ਅਨੁਛੇਦ ਨੇ। ਇਹਨਾਂ ਆਰਟੀਕਲਾਂ ਬਾਰੇ ਵੀ ਇਗਜ਼ਾਮ ਵਿੱਚ ਪੁੱਛ ਲਿਆ ਜਾਂਦਾ ਹੈ ਕਿ ਭਾਰਤੀ ਸੰਵਿਧਾਨ ਵਿੱਚ ਟੋਟਲ ਕਿੰਨੇ ਆਰਟੀਕਲਸ ਨੇ। ਇਸ ਤੋਂ ਇਲਾਵਾ ਇੰਡੀਅਨ ਪੀਨਲ ਕੋਡ ਬਾਰੇ ਵੀ ਪੁੱਛ ਲਿਆ ਜਾਂਦਾ ਹੈ ਕਿ IPC ਵਿੱਚ ਕਿਹੜੀ ਧਾਰਨਾਵਾਂ ਜਾਂ ਕਿਹੜੇ ਸੈਕਸ਼ਨ ਦੇ ਥਰੂ ਸਜ਼ਾਵਾਂ ਸੁਣਾਈ ਜਾਂਦੀਆਂ ਨੇ। ਇਸ ਬਾਰੇ ਵੀ ਆਪਾਂ ਬਾਅਦ 'ਚ ਗੱਲ ਕਰਾਂਗੇ ਕਿਉਂਕਿ ਦੋਸਤੋ ਹੁਣ ਮੈਂ ਤੁਹਾਨੂੰ ਰੈਗੂਲਰਲੀ ਹੀ ਸਭ ਤੋਂ ਪਹਿਲਾਂ ਕੌਨਸਟੀਟਿਊਸ਼ਨ ਔਫ ਫੀਚਰਸ ਦੀ ਪੂਰੀ ਡਿਟੇਲ ਵਿੱਚ ਕਲਾਸਿਸ ਪ੍ਰੋਵਾਈਡ ਕਰਵਾਉਂਦਾ ਰਹਾਂਗਾ। ਇਸ ਲਈ ਜੇ ਤੁਸੀਂ ਪ੍ਰੋਪਰਲੀ ਕਲਾਸਿਸ ਲੈਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਅਤੇ ਵੀਡੀਓ ਨੂੰ ਲਾਈਕ ਅਤੇ ਇੱਕ ਕਮੈਂਟ ਜ਼ਰੂਰ ਕਰ ਦਿਓ। ਭਾਰਤੀ ਸੰਵਿਧਾਨ ਵਿੱਚ ਟੋਟਲ ਅਨਸੂਚੀਆਂ ਦੀ ਗੱਲ ਕਰੀਏ, 12 ਅਨਸੂਚੀਆਂ ਸ਼ਾਮਿਲ ਨੇ। ਇਸ ਬਾਰੇ ਵੀ ਇਗਜ਼ਾਮ ਵਿੱਚ ਕਾਫੀ ਵਾਰ ਪੁੱਛਿਆ ਗਿਆ, ਕਾਫੀ ਇੰਪੋਰਟੈਂਟ ਟੋਪਿਕ ਹੋ ਜਾਂਦਾ ਇਹ ਵੀ। ਐਂਡ ਦੋਸਤੋ ਅੱਗੇ ਚੱਲਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਇਨਫੋਰਮੇਸ਼ਨ ਤੁਹਾਡੇ ਲਈ, ਜੇ ਤੁਸੀਂ ਪੋਲਟੀ ਕੰਪਿਊਟਰ ਡਿਜੀਟਲ ਲਿਟਰੇਸੀ ਐਂਡ ਸਾਇੰਸ ਰਿਲੇਟਡ ਇੰਪੋਰਟੈਂਟ ਕੁਐਸਚਨਾਂ ਦੀ PDF ਫਾਈਲ ਨੂੰ ਬਾਏ ਕਰਨਾ ਚਾਹੁੰਦੇ ਹੋ ਜਿਸ ਦਾ ਪ੍ਰਾਈਸ ਸਿਰਫ 44 ਰੁਪੀਜ਼ ਹੈ, ਦੈਨ ਇਹ ਮੇਰਾ ਇੰਸਟਾਗ੍ਰਾਮ ID ਨੰਬਰ ਹੈ, ਇਸ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਪੂਰੀ ਜਾਣਕਾਰੀ ਲੈ ਸਕਦੇ ਹੋ ਅਤੇ ਫਿਰ ਇਸ ਇੰਪੋਰਟੈਂਟ PDF ਫਾਈਲ ਨੂੰ ਤੁਸੀਂ ਖਰੀਦ ਸਕਦੇ ਹੋ। ਕਾਫੀ ਕੈਂਡੀਡੇਟ ਨੇ ਇਹ PDF ਫਾਈਲ ਆਲਰੇਡੀ ਬਾਏ ਕਰ ਲਈ ਹੈ, ਜੇ ਤੁਸੀਂ ਵੀ ਆਪਣੇ ਇਗਜ਼ਾਮ ਦੀ ਤਿਆਰੀ ਨੂੰ ਪਰਫੈਕਟ ਬਣਾਉਣਾ ਚਾਹੁੰਦੇ ਹੋ ਤਾਂ ਇਸ PDF ਫਾਈਲ ਨੂੰ ਜ਼ਰੂਰ ਬਾਏ ਕਰ ਲਿਓ। ਤਾਂ ਹੁਣ ਆਪਾਂ ਗੱਲ ਕੀਤੀ ਸੀ ਕਿ ਸੰਵਿਧਾਨ ਵਿੱਚ ਟੋਟਲ 22 ਭਾਗ ਨੇ ਅਤੇ ਸੰਵਿਧਾਨ ਦੇ ਪਹਿਲੇ ਭਾਗ ਦੀ ਗੱਲ ਕਰੀਏ ਤਾਂ ਇਸ ਵਿੱਚ 1 ਤੋਂ ਲੈ ਕੇ 4 ਤੱਕ ਆਰਟੀਕਲਸ ਇਨਕਲੂਡ ਨੇ, ਮਤਲਬ ਆਰਟੀਕਲ 1, ਆਰਟੀਕਲ 2, ਆਰਟੀਕਲ 3 ਅਤੇ ਆਰਟੀਕਲ 4 ਭਾਰਤ ਦੇ ਸੰਵਿਧਾਨ ਦੇ ਪਹਿਲੇ ਭਾਗ ਵਿੱਚ ਇਨਕਲੂਡ ਹੈ। ਭਾਰਤੀ ਸੰਵਿਧਾਨ ਦੇ ਪਹਿਲੇ ਭਾਗ ਵਿੱਚ ਕੀ ਦੱਸਿਆ ਹੋਇਆ ਹੈ? ਦ ਯੂਨੀਅਨਸ ਐਂਡ ਇਟਸ ਟੈਰੀਟਰੀ, ਮਤਲਬ ਕਿ ਇਹ ਇੱਕ ਭਾਰਤ ਦੇ ਸੰਘ ਰਾਜ ਬਾਰੇ ਦੱਸਿਆ ਹੋਇਆ ਅਤੇ ਇਸ ਦੀ ਜਿਹੜੀ ਸਰਹੱਦ ਨੇ, ਜਿਹੜੀ ਵੀ ਏਰੀਆ ਵਾਈਜ਼ ਸਰਹੱਦ ਨੇ ਐਂਡ ਨੇ ਉਹਨਾਂ ਬਾਰੇ ਭਾਰਤ ਦੀ ਸੰਵਿਧਾਨ ਵਿੱਚ ਭਾਗ ਪਹਿਲੇ ਵਿੱਚ ਮੈਂਸ਼ਨ ਕੀਤਾ ਹੋਇਆ ਹੈ। ਹੁਣ ਆਪਾਂ ਭਾਰਤੀ ਸੰਵਿਧਾਨ ਭਾਗ ਪਹਿਲੇ ਵਿੱਚ ਆਰਟੀਕਲ 1 ਦੀ ਗੱਲ ਕਰੀਏ ਤਾਂ ਉਸ ਵਿੱਚ ਕੀ ਲਿਖਿਆ ਹੋਇਆ ਕਿ ਭਾਰਤ ਰਾਜਾਂ ਦਾ ਇੱਕ ਸੰਘ ਹੈ ਯਾਨੀ ਯੂਨੀਅਨ ਆਫ ਸਟੇਟ ਹੈ। ਆਪਣੇ ਭਾਰਤ ਵਿੱਚ 28 ਰਾਜਾਂ ਨੇ, ਟੋਟਲ 28 ਰਾਜਾਂ ਦਾ ਇੱਕ ਇਹ ਸੰਘ ਹੈ, ਇਹ ਆਰਟੀਕਲ 1 ਵਿੱਚ ਲਿਖਿਆ ਹੋਇਆ ਹੈ। ਇਸ ਤੋਂ ਇਲਾਵਾ ਭਾਰਤ ਵਿੱਚ ਕੋਈ ਵੀ ਰਾਜ ਹੈ ਜੋ ਭਾਰਤ ਦਾ ਹਿੱਸਾ ਹੈ ਉਹ ਆਪਣੇ ਆਪ ਨੂੰ ਅਲੱਗ ਨਹੀਂ ਕਰ ਸਕਦਾ। ਜਿਵੇਂ ਹੁਣ ਜੰਮੂ ਕਸ਼ਮੀਰ ਦੀ ਡਿਮਾਂਡ ਸੀ ਕਿ ਅਸੀਂ ਆਪਦਾ ਅਲੱਗ ਦੇਸ਼ ਬਣਾਵਾਂਗੇ ਜਾਂ ਕੁਝ ਵੀ ਅਲੱਗ ਆਪਣਾ ਏਰੀਆ ਇਸਟੈਬਲਿਸ਼ ਕਰਾਂਗੇ, ਬਟ ਭਾਰਤੀ ਸੰਵਿਧਾਨ ਨੇ ਇਹ ਭਾਰਤ ਦੇ ਅੰਡਰ ਗਿਣਿਆ ਹੋਇਆ ਹੈ। ਜੰਮੂ ਕਸ਼ਮੀਰ ਨੂੰ ਭਾਰਤ ਤੋਂ ਅਲੱਗ ਨਹੀਂ ਕਰ ਸਕਦੇ ਕਿਉਂਕਿ ਆਰਟੀਕਲ 1 ਵਿੱਚ ਇਹ ਕਾਨੂੰਨ ਬਣਿਆ ਹੋਇਆ ਹੈ ਕਿ ਕੋਈ ਵੀ ਰਾਜ
ਭਾਰਤ ਨੂੰ ਛੱਡ ਕੇ ਆਪਣਾ ਅਲੱਗ ਕਿਤੇ ਵੀ ਖੇਤਰ ਵਿੱਚ ਨਹੀਂ ਰਹਿ ਸਕਦਾ ਜਾਂ ਕੋਈ ਅਲੱਗ ਏਰੀਆ ਨਹੀਂ ਬਣਾ ਸਕਦਾ। ਇਹ ਸਾਰਾ ਭਾਰਤੀ ਸੰਵਿਧਾਨ ਦੇ ਅੰਡਰ ਆਉਂਦਾ ਹੈ। ਹੁਣ ਦੋਸਤੋ ਅਮਰੀਕਾ ਦੀ ਗੱਲ ਕਰੀਏ, ਅਮਰੀਕਾ ਇਜ਼ ਏ ਫੈਡਰਲ ਕੰਟਰੀ। ਫੈਡਰਲ ਕੰਟਰੀ ਦੋਸਤੋ ਤਿੰਨ ਟਾਈਪ ਦੀ ਸੰਵਿਧਾਨਿਕ ਕੰਟਰੀਆਂ ਹੁੰਦੀਆਂ ਨੇ। ਇੱਕ ਤਾਂ ਅਨਫੈਡਰਲ ਹੁੰਦੀ ਹੈ, ਇੱਕ ਫੈਡਰਲ ਹੁੰਦੀ ਹੈ, ਅਤੇ ਇੱਕ ਹੁੰਦੀ ਹੈ ਯੂਨੀਅਨ। ਦੋਸਤੋ ਅਨਫੈਡਰਲ ਵਿੱਚ ਕੀ ਹੁੰਦਾ, ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਤਾਂ ਕੁਝ ਛੋਟੇ ਛੋਟੇ ਜਿਹੜੇ ਕਿ ਰਾਜ ਹੁੰਦੇ ਨੇ, ਸਟੇਟਸ ਹੁੰਦੇ ਨੇ, ਮਿਲ ਕੇ ਕੰਟਰੀ ਬਣਾ ਲੈਂਦੇ ਨੇ, ਅਤੇ ਕਦੋਂ ਮਰਜ਼ੀ ਇਹ ਆਪਣੇ ਦੇਸ਼ ਨੂੰ ਛੱਡ ਕੇ ਆਪਣਾ ਅਲੱਗ ਕੰਟਰੀ ਬਣਾ ਸਕਦੇ ਨੇ ਜਾਂ ਅਲੱਗ ਦੇਸ਼ ਬਣਾ ਸਕਦੇ ਨੇ ਜਾਂ ਕਿਸੇ ਹੋਰ ਦੇਸ਼ ਵਿੱਚ ਜਾ ਕੇ ਆਪਣੇ ਆਪ ਨੂੰ ਸ਼ਾਮਿਲ ਕਰ ਸਕਦੇ ਨੇ। ਜਿਵੇਂ ਕਿ ਤੁਸੀਂ ਦੇਖੋਗੇ ਕਿ ਅਮੈਰੀਕਾ ਇੱਕ ਫੈਡਰਲ ਕੰਟਰੀ ਹੈ ਜਿਸ ਵਿੱਚ ਅਲੱਗ ਅਲੱਗ ਜਿਹੜੀ ਸਟੇਟਸ ਨੇ, ਛੋਟੇ ਛੋਟੇ ਸਟੇਟਸ ਨੇ, ਮਿਲ ਕੇ ਇੱਕ ਵੱਡਾ ਰਾਜ ਮਤਲਬ ਵੱਡਾ ਦੇਸ਼ ਬਣਾ ਦਿੱਤਾ ਹੈ ਜਿਸ ਨੂੰ ਅਮੈਰੀਕਾ ਦੇ ਨਾਮ ਨਾਲ ਆਪਾਂ ਜਾਣਦੇ ਹਾਂ। ਹੁਣ ਇਹ ਛੋਟੇ ਛੋਟੇ ਰਾਜ ਕੀ ਕਰਦੇ ਨੇ, ਆਪਣੀ ਜਿਹੜੀ ਵੀ ਸ਼ਕਤੀਆਂ ਹੁੰਦੀਆਂ ਨੇ ਉਹ ਅਮੈਰੀਕਾ ਨੂੰ ਇੱਕ ਦੇਸ਼ ਨੂੰ ਦੇ ਦਿੰਦੇ ਨੇ, ਬਟ ਇਹ ਜਦੋਂ ਮਰਜ਼ੀ ਚਾਹੇ ਅਲੱਗ ਹੋ ਸਕਦੇ ਨੇ, ਕਿਉਂਕਿ ਤੁਸੀਂ ਕਦੇ ਨੋਟਿਸ ਕੀਤਾ ਹੋਵੇਗਾ ਅਮੈਰੀਕਾ ਦੇ ਅਲੱਗ ਅਲੱਗ ਸਟੇਟਾਂ ਦਾ ਅਲੱਗ ਅਲੱਗ ਝੰਡਾ ਹੁੰਦਾ ਹੈ, ਬਟ ਇਹਨਾਂ ਰਾਜਾਂ ਦੀ ਕਰੰਸੀ ਬਿਲਕੁਲ ਸੇਮ ਰਹਿੰਦੀ ਹੈ ਕਿਉਂਕਿ ਇਹਨਾਂ ਰਾਜਾਂ ਦਾ ਪੜ੍ਹੇ ਲਿਖੇ ਲੋਕ ਹੁੰਦੇ ਨੇ ਉੱਧਰਲੇ। ਇਹਨਾਂ ਦਾ ਮਕਸਦ ਕੀ ਹੁੰਦਾ ਹੈ, ਕੀ ਹੁੰਦਾ ਹੈ ਕਿ ਇਕੋਨਮੀ ਸਿਸਟਮ ਨੂੰ ਠੀਕ ਤਰ੍ਹਾਂ ਆਪਾਂ ਯੂਜ਼ ਕਰ ਸਕੀਏ, ਤਾਂ ਕਰਕੇ ਇਹਨਾਂ ਅਲੱਗ ਅਲੱਗ ਛੋਟੇ ਰਾਜਾਂ ਦਾ ਜਿਹੜਾ ਕਿ ਇੱਕ ਇਹ ਦੇਸ਼ ਬਣਾ ਲੈਂਦੇ ਨੇ। ਪਰ ਦੋਸਤੋ ਇਹ ਸਿਰਫ ਪੜ੍ਹੇ ਲਿਖੇ ਲੋਕਾਂ ਵਿੱਚ ਹੀ ਪੋਸੀਬਲ ਸੀ ਕਿ ਫੈਡਰਲ ਕੰਟਰੀ ਯਾਨੀ ਫੈਡਰਲ ਸਿਸਟਮ ਦੁਆਰਾ ਆਪਣੇ ਕੰਟਰੀ ਨੂੰ ਚਲਾਇਆ ਜਾਵੇ। ਆਪਣੇ ਭਾਰਤ ਵਿੱਚ ਅਲੱਗ ਅਲੱਗ ਭਾਸ਼ਾਵਾਂ, ਅਲੱਗ ਅਲੱਗ ਜਾਤੀ, ਅਲੱਗ ਅਲੱਗ ਧਰਮ ਦੇ ਲੋਕ ਰਹਿੰਦੇ ਨੇ, ਤਾਂ ਕਰਕੇ ਜਿਨ੍ਹਾਂ ਨੇ ਵੀ ਆਪਣਾ ਭਾਰਤੀ ਸੰਵਿਧਾਨ ਬਣਾਇਆ ਉਹਨਾਂ ਨੇ ਇਸ ਗੱਲ ਨੂੰ ਖਾਰਿਜ ਕੀਤਾ ਕਿ ਫੈਡਰਲ ਸਿਸਟਮ ਥਰੂ ਆਪਣੀ ਇੰਡੀਆ ਨਹੀਂ ਚੱਲ ਸਕਦੀ। ਇਸ ਕਰਕੇ ਭਾਰਤ ਨੂੰ ਇੱਕ ਯੂਨੀਅਨ ਸਿਸਟਮ ਥਰੂ ਹੀ ਚਲਾਇਆ ਗਿਆ। ਓਕੇ ਦੋਸਤੋ, ਉਮੀਦ ਹੈ ਤੁਹਾਨੂੰ ਇਹ ਗੱਲ ਸਮਝ 'ਚ ਆ ਗਈ ਹੋਵੇਗੀ। ਜੇ ਫਿਰ ਵੀ ਨਹੀਂ ਆਈ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ, ਮੈਨੂੰ ਦੱਸ ਦਿਓ, ਤਾਂ ਮੈਂ ਹੋਰ ਪ੍ਰੋਪਰਲੀ ਤੁਹਾਨੂੰ ਸਮਝਾ ਦਾਂਗਾ। ਐਂਡ ਜੇ ਕੋਈ ਸਵਾਲ ਆਉਂਦਾ ਤੁਹਾਡੇ ਮਨ ਵਿੱਚ ਤਾਂ ਇੰਸਟਾਗ੍ਰਾਮ ਆਈਡੀ 'ਤੇ ਮੈਨੂੰ ਫੋਲੋ ਕਰਕੇ ਮੇਰੇ ਨਾਲ ਗੱਲ ਕਰਕੇ ਕੋਈ ਵੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਐਂਡ ਆਰਟੀਕਲ 1 ਦੇ ਸੈਕਿੰਡ ਪਾਰਟ ਦੀ ਗੱਲ ਕਰੀਏ, ਆਰਟੀਕਲ 1 ਵਿੱਚ ਸੈਕਿੰਡ ਪੁਆਇੰਟ ਕੀ ਲਿਖਿਆ ਹੋਇਆ ਹੈ ਕਿ ਰਾਜਾਂ ਨੂੰ ਪਹਿਲੀ ਅਨਸੂਚੀ ਵਿੱਚ ਰੱਖਿਆ ਗਿਆ ਹੈ। ਮਤਲਬ ਜਿਹੜੇ ਜਿਹੜੇ ਰਾਜ ਨੇ, ਜਿਹੜੇ ਜਿਹੜੇ ਸਟੇਟ ਨੇ ਭਾਰਤ ਨੂੰ ਇੱਕ ਸੰਘ ਬਣਾਉਂਦੀਆਂ, ਉਹਨਾਂ ਦੇ ਨਾਮ ਇੱਕ ਅਲੱਗ ਯਾਨੀ ਪਹਿਲੀ ਸੂਚੀ ਵਿੱਚ ਲਿਖਿਆ ਹੈ। ਮਤਲਬ ਜਦੋਂ ਆਪਾਂ ਸੰਵਿਧਾਨ ਖੋਲ੍ਹਦੇ ਹਾਂ ਉਹਨੂੰ ਰੀਡ ਕਰਨ ਲਈ, ਤਾਂ ਸਭ ਤੋਂ ਪਹਿਲਾਂ ਆਪਣੇ ਸਟੇਟਸ ਦੇ ਨਾਮ ਆਉਂਦੇ ਨੇ, ਤਾਂ ਇਸ ਪੁਆਇੰਟ ਵਿੱਚ ਉਸ ਗੱਲ ਬਾਰੇ ਹੀ ਮੈਂਸ਼ਨ ਕੀਤਾ ਹੋਇਆ ਹੈ ਕਿ ਜਿਹੜੇ ਵੀ ਰਾਜ ਭਾਰਤ ਨੂੰ ਸੰਘ ਬਣਾਉਂਦੇ ਨੇ ਉਹਨਾਂ ਦੇ ਨਾਮ ਅਸੀਂ ਸਭ ਤੋਂ ਪਹਿਲੀ ਅਨਸੂਚੀ ਵਿੱਚ ਰੱਖਿਆ ਗਿਆ ਹੋਇਆ ਹੈ। ਇਸ ਪਹਿਲੀ ਅਨਸੂਚੀ ਨੂੰ ਫਸਟ ਸ਼ਡਿਊਲ ਦੇ ਨਾਮ ਨਾਲ ਵਿੱਚ ਵੀ ਜਾਣਦੇ ਹਾਂ, ਅਤੇ ਇਸ ਵਿੱਚ ਤਿੰਨ ਤਰੀਕਿਆਂ ਨਾਲ ਸਟੇਟਾਂ ਨੂੰ ਜਿਹੜਾ ਕਿ ਵੰਡਿਆ ਗਿਆ। ਜੋ ਵੱਡੇ ਰਾਜ ਨੇ ਜਿਹਨੇ ਯਾਨੀ ਵੱਡੇ ਸਟੇਟ ਨੇ ਜਿਹੜੇ, ਉਹਨਾਂ ਨੂੰ ਸਟੇਟਸ ਕਹਿੰਦੇ ਨੇ, ਜਿਨ੍ਹਾਂ ਦੀ ਗਿਣਤੀ ਸੰਵਿਧਾਨ ਵਿੱਚ 28 ਲਿਖੀ ਹੋਈ ਹੈ। ਇਸ ਤੋਂ ਇਲਾਵਾ ਯੂਨੀਅਨ ਟੈਰੇਟਰੀ ਯਾਨੀ UT ਵੀ ਜੀ ਆਪਣੇ ਇੰਡੀਆ ਵਿੱਚ 8 ਨੇ, ਅਤੇ ਉਹਨਾਂ ਦੇ ਨਾਮ ਜੇ ਤੁਹਾਨੂੰ ਯਾਦ ਹੈ ਤਾਂ ਵੀਡੀਓ ਵਿੱਚ ਕਮੈਂਟ ਕਰਕੇ ਮੈਨੂੰ ਦੱਸ ਦਿਓ, ਨਹੀਂ ਯਾਦ ਤਾਂ ਗੂਗਲ 'ਤੇ ਸਰਚ ਕਰੋ, ਤੁਹਾਨੂੰ ਈਜ਼ੀਲੀ ਮਿਲ ਜਾਵੇਗਾ। ਇਸ ਤੋਂ ਇਲਾਵਾ ਥਰਡ ਜਿਹੜਾ ਇਹਨਾਂ ਵਿੱਚ ਪੁਆਇੰਟ ਲਿਖਿਆ ਉਹ ਅਰਜਿਤ ਖੇਤਰ, ਜਿਵੇਂ ਕਿ ਹੁਣ ਕੋਈ ਵੀ ਆਪਾਂ ਦੇਸ਼ ਜਿੱਤ ਲਿਆ ਜਾਂ ਉਸਦੀ ਜਿਹੜੀ ਵੀ ਹਕੂਮਤ ਹੈ ਆਪਾਂ ਜਿੱਤ ਲਈ, ਤਾਂ ਉਸ ਨੂੰ ਆਪਾਂ ਕਾਊਂਟ ਕਰਕੇ ਆਪਣੇ ਸੰਵਿਧਾਨ ਦੇ ਅਕੋਰਡਿੰਗ ਆਪਣੇ ਭਾਰਤ ਵਿੱਚ ਮਿਲਾ ਸਕਦੇ ਹਾਂ। ਹਾਲੇ ਤੱਕ ਤਾਂ ਕੋਈ ਆਪਾਂ ਜਿੱਤ ਹਾਸਿਲ ਨਹੀਂ ਕੀਤੀ, ਮਤਲਬ ਕੋਈ ਵੀ ਦੇਸ਼ 'ਤੇ ਆਪਾਂ ਜਿੱਤ ਹਾਸਿਲ ਨਹੀਂ ਕੀਤੀ, ਬਟ ਜੇ ਫਿਊਚਰ ਵਿੱਚ ਹੋਵੇ ਇਸ ਤਰ੍ਹਾਂ ਦੀ ਅਤੇ ਆਪਾਂ ਜਿੱਤ ਜਾਈਏ ਕਿਸੇ ਵੀ ਦੇਸ਼ ਨੂੰ ਜਾਂ ਕਿਸੇ ਵੀ ਖੇਤਰ ਨੂੰ, ਤਾਂ ਆਪਾਂ ਇਨਕਲੂਡ ਕਰ ਸਕਦੇ ਹਾਂ, ਆਪਣੇ ਸੰਵਿਧਾਨ ਇਹ ਕਹਿੰਦਾ। ਹੁਣ ਆਰਟੀਕਲ 2 ਧਿਆਨ ਨਾਲ ਸਮਝਣ ਵਾਲੀ ਗੱਲ ਹੈ, ਜਿਸ ਵਿੱਚ ਲਿਖਿਆ ਹੋਇਆ ਕਿ ਆਰਟੀਕਲ 1 ਵਿੱਚ ਲਿਖਿਆ ਹੋਇਆ ਸੀ ਕਿ ਭਾਰਤ ਦਾ ਕੋਈ ਵੀ ਸਟੇਟ ਹੈ ਜਿਹੜਾ ਉਹ ਕਿਸੇ ਹੋਰ ਖੇਤਰ ਵਿੱਚ ਨਹੀਂ ਮਿਲ ਸਕਦਾ, ਯਾਨੀ ਕਿਸੇ ਹੋਰ ਦੇਸ਼ ਵਿੱਚ ਨਹੀਂ, ਮਤਲਬ ਕਿ ਰਾਜ ਜਿਹੜਾ ਭਾਰਤ ਦਾ ਉਹ ਆਪਣੇ ਆਪ ਨੂੰ ਭਾਰਤ ਤੋਂ ਅਲੱਗ ਨਹੀਂ ਕਰ ਸਕਦਾ। ਅਤੇ ਆਰਟੀਕਲ 2 ਦੀ ਗੱਲ ਕਰੀਏ, ਇਸ ਵਿੱਚ ਲਿਖਿਆ ਹੋਇਆ ਕਿ ਜੇਕਰ ਭਾਰਤ ਵਿੱਚ ਕੋਈ ਬਾਹਰ ਦਾ ਖੇਤਰ ਜਾਂ ਕਿਸੇ ਦੇਸ਼ ਦਾ ਕੋਈ ਟੁਕੜਾ ਭਾਰਤ ਵਿੱਚ ਮਿਲਣਾ ਚਾਹੁੰਦਾ ਹੈ ਤਾਂ ਭਾਰਤ ਵਿੱਚ ਮਿਲ ਸਕਦਾ ਹੈ, ਅਤੇ ਇਸ ਨੂੰ ਇਨਕਲੂਡ ਕਰਨ ਲਈ ਕਿਸੇ ਵੀ ਖੇਤਰ ਨੂੰ ਰਾਸ਼ਟਰਪਤੀ ਦੀ ਅਨੁਮਤੀ ਹੋਣੀ ਲਾਜ਼ਮੀ ਹੈ। ਦੋਸਤੋ ਰਾਸ਼ਟਰਪਤੀ ਦਾ ਤੁਹਾਨੂੰ ਪਤਾ ਹੈ ਭਾਰਤ ਵਿੱਚ ਨਾਮ ਮਾਤਰ ਸ਼ਾਸਕ ਹੁੰਦਾ ਹੈ, ਤਾਂ ਹੁਣ ਕਰਨਾ ਕੀ ਹੁੰਦਾ ਜੇ ਕੋਈ ਬਾਹਰ ਦਾ ਜਿਹੜਾ ਵੀ ਦੇਸ਼ ਦਾ ਟੁਕੜਾ ਯਾਨੀ ਕੋਈ ਰਾਜ ਜਾਂ ਕੋਈ ਖੇਤਰ ਆਪਣੇ ਭਾਰਤ ਵਿੱਚ ਸ਼ਾਮਿਲ ਹੋਣਾ ਚਾਹੁੰਦਾ ਹੈ, ਤਾਂ ਜੋ ਸ਼ਾਸਨ ਹੈ ਇਸ ਬਾਰੇ ਸਭ ਤੋਂ ਪਹਿਲਾਂ ਵਿਚਾਰ ਵਟਾਂਦਰਾ ਕਰਦੀ ਹੈ ਅਤੇ ਰਾਸ਼ਟਰਪਤੀ ਨੂੰ ਦੱਸਦੀ ਹੈ ਕਿ ਅਸੀਂ ਇਸ ਰਾਜ ਨੂੰ ਮਿਲਾਉਣ ਜਾ ਰਹੇ ਜਾਂ ਇਸ ਗੱਲ ਨੂੰ, ਕਿ ਰਾਸ਼ਟਰਪਤੀ ਮਨਾ ਕਰ ਸਕੇ ਕਿ ਨਹੀਂ ਤੁਸੀਂ ਭਾਰਤ ਵਿੱਚ ਕੋਈ ਹਿੱਸਾ ਨਹੀਂ ਇਨਕਲੂਡ ਕਰਨਾ। ਭਾਰਤ ਦੇ ਰਾਸ਼ਟਰਪਤੀ ਨੂੰ ਸਿਗਨੇਚਰ ਕਰਕੇ ਯੈਸ ਲਿਖਣਾ ਹੀ ਪੈਂਦਾ ਹੈ। ਇਗਜ਼ਾਮਪਲ ਦੇ ਤੌਰ 'ਤੇ 16 ਮਈ 1975 ਨੂੰ ਸਿੱਕਮ ਨੂੰ ਭਾਰਤ ਵਿੱਚ ਮਿਲਾਇਆ ਗਿਆ ਸੀ। ਹੁਣ ਸਿੱਕਮ ਭਾਰਤ ਵਿੱਚ ਐਵੇਂ ਹੀ ਨਹੀਂ ਮਿਲਿਆ ਦੋਸਤੋ, ਸਿੱਕਮ ਨੂੰ ਭਾਰਤ ਵਿੱਚ ਮਿਲਾਉਣ ਲਈ 35ਵਾਂ ਸੰਸ਼ੋਧਨ ਕੀਤਾ ਗਿਆ ਸੀ 1974 ਵਿੱਚ, ਅਤੇ ਸਿੱਕਮ ਨੂੰ ਇੱਕ ਉਪ ਰਾਜ ਘੋਸ਼ਿਤ ਕਰ ਦਿੱਤਾ ਗਿਆ। ਗੱਲ ਕੀ ਹੋਈ ਸੀ ਦੋਸਤੋ,
ਸਿੱਕਮ ਦੀ ਕੀ ਡਿਮਾਂਡ ਆਈ ਸੀ ਕਿ ਅਸੀਂ ਪਹਿਲਾਂ ਜਸਟ ਜੁਆਇਨ ਕਰਨਾ ਚਾਹੁੰਦੇ ਹਾਂ, ਮਤਲਬ ਦੇਖਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਚੰਗਾ ਵਿਵਹਾਰ ਹੁੰਦਾ ਹੈ, ਤਾਂ ਕਰਕੇ ਇੱਕ ਕੱਚਾ ਜਿਹੜਾ ਸੰਸ਼ੋਧਨ ਕੀਤਾ ਗਿਆ ਜਿਸ ਨੂੰ 35ਵਾਂ ਸੰਸ਼ੋਧਨ 2A ਦੇ ਨਾਮ ਨਾਲ ਜਾਣਦੇ ਆ, ਤੇ ਇਹ 1974 ਵਿੱਚ ਹੋਇਆ। ਤਾਂ ਇਸ ਐਕਟ ਦੇ ਅਕੋਰਡਿੰਗ ਸਿੱਕਮ ਨੂੰ ਜਿਹੜਾ ਕਿ ਉਪ ਰਾਜ ਯਾਨੀ ਕੱਚਾ ਰਾਜ ਘੋਸ਼ਿਤ ਕਰ ਦਿੱਤਾ ਗਿਆ। ਬਟ ਇਸ ਤੋਂ ਬਾਅਦ ਕਿ ਸਿੱਕਮ ਨੂੰ ਮਹਿਸੂਸ ਹੋਇਆ ਕਿ ਹਾਂ ਅਸੀਂ ਭਾਰਤ ਵਿੱਚ ਸੇਫ ਹਾਂ। ਇਸ ਤੋਂ ਬਾਅਦ 36ਵਾਂ ਸੰਸ਼ੋਧਨ ਹੋਇਆ ਜਿਹੜਾ ਕਿ 1975 ਵਿੱਚ ਹੋਇਆ ਸੀ, ਤਾਂ ਕਰਕੇ ਹੁਣ ਭਾਰਤ ਦਾ ਇਸ ਨੂੰ 22ਵਾਂ ਨੰਬਰ ਦਾ ਰਾਜ ਘੋਸ਼ਿਤ ਕਰ ਦਿੱਤਾ ਗਿਆ। ਇਸ ਚੀਜ਼ ਬਾਰੇ ਵੀ ਐਗਜ਼ਾਮ ਵਿੱਚ ਕਾਫੀ ਵਾਰ ਕੁਐਸਚਨਸ ਦੇਖਣ ਨੂੰ ਮਿਲਦੇ ਨੇ, ਤਾਂ ਕਰਕੇ ਇਹਨਾਂ ਚੀਜ਼ਾਂ ਨੂੰ ਰੱਟ ਲਓ ਇੱਕ ਵਾਰੀ। ਆਰਟੀਕਲ 3 ਵਿੱਚ ਕੀ ਲਿਖਿਆ ਹੋਇਆ ਕਿ ਸੰਸਦ ਜੋ ਹੈ ਉਹ ਰਾਸ਼ਟਰਪਤੀ ਦੀ ਅਨੁਮਤੀ ਨਾਲ ਭਾਰਤ ਦੇ ਕਿਸੇ ਵੀ ਰਾਜ ਦਾ ਨਾਮ ਸੀਮਾ ਖੇਤਰ ਵਿੱਚ ਚੇਂਜਸ ਕਰ ਸਕਦੀ ਹੈ। ਮਤਲਬ ਕਿ ਜਿਵੇਂ ਕਿ ਤੁਸੀਂ ਦੇਖਿਆ ਕਾਫੀ ਸਟੇਟਾਂ ਦਾ ਜਿਹੜੇ ਨਾਮ ਵੀ ਚੇਂਜ ਕਰ ਦਿੱਤਾ ਗਿਆ, ਰਾਜ ਦਾ ਨਾਮ ਚੇਂਜ ਕਰ ਦਿੱਤਾ ਗਿਆ, ਜਾਂ ਕਿਸੇ ਵੀ ਜਗ੍ਹਾ ਦਾ ਨਾਮ ਚੇਂਜ ਕਰ ਦਿੰਦੇ ਨੇ, ਉਹ ਕਿਵੇਂ ਕਰਦੇ ਨੇ? ਉਹ ਆਰਟੀਕਲ 3 ਦੇ ਤਹਿਤ ਯਾਨੀ ਆਰਟੀਕਲ 3 ਦੇ ਤਹਿਤ ਭਾਰਤੀ ਸੰਵਿਧਾਨ ਵਿੱਚ ਲਿਖਿਆ ਹੋਇਆ, ਤਾਂ ਕਰਕੇ ਸੰਸਦ ਅਤੇ ਰਾਸ਼ਟਰਪਤੀ ਦੀ ਮਨਜ਼ੂਰੀ ਦੇ ਨਾਲ ਹੀ ਇਹ ਸਾਰੇ ਚੇਂਜਸ ਹੁੰਦੇ ਨੇ। ਪਰ ਦੇਖ ਲਓ ਜਿਵੇਂ ਮੱਧ ਪ੍ਰਦੇਸ਼ ਤੋਂ ਛੱਤੀਸਗੜ੍ਹ ਨੂੰ ਅਲੱਗ ਕੀਤਾ ਗਿਆ ਸੀ, ਮਤਲਬ ਮੱਧ ਪ੍ਰਦੇਸ਼ ਸੀ ਪਹਿਲਾਂ ਪੂਰਾ ਵੱਡਾ ਰਾਜ ਸੀ, ਇਸਦਾ ਖੇਤਰਫਲ ਕੁਝ ਜ਼ਿਆਦਾ ਸੀ, ਤਾਂ ਕਰਕੇ ਹੁਣ ਸੰਸਦ ਨੇ ਨੋਟਿਸ ਕੀਤਾ ਅਤੇ ਇਸ ਨੂੰ ਇੱਕ ਹੋਰ ਪਾਰਟ ਯਾਨੀ ਛੱਤੀਸਗੜ੍ਹ ਵਿੱਚ ਡਿਵਾਈਡ ਕਰ ਦਿੱਤਾ ਗਿਆ। ਹੁਣ ਮੱਧ ਪ੍ਰਦੇਸ਼ ਤੋਂ ਛੱਤੀਸਗੜ੍ਹ ਰਾਜ ਬਣਾਇਆ ਗਿਆ 1 ਨਵੰਬਰ 2000 ਵਿੱਚ। ਇਸ ਤੋਂ ਬਾਅਦ ਉੱਤਰ ਪ੍ਰਦੇਸ਼ ਨੂੰ ਉੱਤਰਾਖੰਡ ਤੋਂ ਡਿਵਾਈਡ ਕਰ ਦਿੱਤਾ ਗਿਆ, ਮਤਲਬ ਕਿ ਉੱਤਰ ਪ੍ਰਦੇਸ਼ ਵਿੱਚੋਂ ਹੀ ਉੱਤਰਾਖੰਡ ਦਾ ਰਾਜ ਦਾ ਨਿਰਮਾਣ ਕੀਤਾ ਗਿਆ। ਤਾਂ ਇਹ ਕਦੋਂ ਹੋਇਆ ਸੀ? 9 ਨਵੰਬਰ 2000 ਵਿੱਚ ਇੱਕ ਹੋਰ ਰਾਜ ਬਣਾਇਆ ਗਿਆ ਸੀ। ਅਤੇ ਇਸ ਤੋਂ ਇਲਾਵਾ ਬਿਹਾਰ ਤੋਂ ਝਾਰਖੰਡ ਜਿਹੜਾ ਬਣਾਇਆ ਗਿਆ ਸੀ, ਉਹ 15 ਨਵੰਬਰ 2000 ਨੂੰ ਜਿਹੜਾ ਕਿ ਬਿਹਾਰ ਰਾਜ ਤੋਂ ਇੱਕ ਹੋਰ ਰਾਜ ਝਾਰਖੰਡ ਨਾਮਕ ਰਾਜ ਭਾਰਤ ਵਿੱਚ ਇਨਕਲੂਡ ਕਰ ਲਿਆ ਗਿਆ। ਹੁਣ ਤੁਸੀਂ ਇੱਕ ਰੈੱਡ ਕਲਿਫ ਲਾਈਨ ਬਾਰੇ ਸੁਣਿਆ ਹੋਵੇਗਾ, ਕਾਫੀ ਇੰਪੋਰਟੈਂਟ ਟੋਪਿਕ ਹੈ ਅਤੇ ਐਗਜ਼ਾਮ ਵਿੱਚ ਕਾਫੀ ਵਾਰ ਇਸ ਰਿਲੇਟਡ ਕੁਐਸਚਨਸ ਦੇਖਣ ਨੂੰ ਮਿਲਦੇ ਨੇ। ਤਾਂ ਰੈੱਡ ਕਲਿਫ ਲਾਈਨ ਕੀ ਸੀ? ਭਾਰਤ ਪਾਕਿਸਤਾਨ ਅਤੇ ਬਾਂਗਲਾਦੇਸ਼ ਦਾ ਜਦੋਂ ਵਿਭਾਜਨ ਕੀਤਾ ਗਿਆ ਸੀ ਭਾਰਤ ਵਿੱਚ, ਤਾਂ ਸੈਰਿਫ ਰੈਡੀ ਲਾਈਫ ਨਾਮਕ ਇੱਕ ਵਿਅਕਤੀ ਸੀ ਜਿਸ ਨੇ ਪਾਕਿਸਤਾਨ ਨੂੰ ਅਲੱਗ ਕਰਤਾ ਭਾਰਤ ਵਿੱਚੋਂ ਅਤੇ ਬਾਂਗਲਾਦੇਸ਼ ਨੂੰ ਅਲੱਗ ਕਰ ਦਿੱਤਾ ਸੀ। ਐਗਜ਼ਾਮ ਵਿੱਚ ਕੁਐਸਚਨ ਕਿਵੇਂ ਬਣਦਾ, ਇਸ ਰਿਲੇਟਡ ਪੁੱਛ ਲਿਆ ਜਾਂਦਾ ਹੈ ਕਿ ਕਿਹੜੀ ਸੀਮਾਵਾਂ ਨੂੰ ਰੈੱਡ ਕਲਿਫ ਲਾਈਨ ਕਿਹਾ ਜਾਂਦਾ, ਜਿਸ ਵਿੱਚ ਆਪਾਂ ਨੂੰ ਪਾਕਿਸਤਾਨ ਦਾ ਅਤੇ ਬਾਂਗਲਾਦੇਸ਼ ਦਾ ਨਾਮ ਮਿਲ ਜਾਂਦਾ। ਤਾਂ ਆਪਾਂ ਨੂੰ ਯਾਦ ਰੱਖਣਾ ਹੋਵੇਗਾ ਕਿ ਪਾਕਿਸਤਾਨ ਅਤੇ ਬਾਂਗਲਾਦੇਸ਼ ਦਾ ਜਿੱਥੇ ਆਪਣਾ ਬਾਰਡਰ ਪੈਂਦਾ ਹੈ ਉਸ ਨੂੰ ਆਪਾਂ ਰੈੱਡ ਕਲਿਫ ਲਾਈਨ ਦੇ ਨਾਮ ਨਾਲ। ਹੁਣ ਆਰਟੀਕਲ 4 ਦੀ ਗੱਲ ਕਰੀਏ, ਇਸ ਵਿੱਚ ਕੀ ਲਿਖਿਆ ਹੈ ਕਿ ਜੇਕਰ ਸੰਸਦ ਅਨੁਛੇਦ 2 ਜਾਂ 3 ਦਾ ਪ੍ਰਯੋਗ ਕਰਦੀ ਹੈ ਤਾਂ ਉਸਨੂੰ ਰਾਸ਼ਟਰਪਤੀ ਦੀ ਅਨੁਮਤੀ ਦੀ ਜ਼ਰੂਰਤ ਨਹੀਂ ਹੈ। ਮਤਲਬ ਪੁੱਛ ਸਕਦਾ ਹੈ, ਮਤਲਬ ਕਿ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ ਰਾਸ਼ਟਰਪਤੀ ਤੋਂ, ਪਰ ਰਾਸ਼ਟਰਪਤੀ ਕੋਲ ਅਧਿਕਾਰ ਨਹੀਂ ਹੈ ਕਿ ਉਹ ਉਸ ਪ੍ਰਪੋਜ਼ਲ ਨੂੰ ਮਨ੍ਹਾ ਕਰ ਦੇ। ਹੁਣ ਕਰਨਾ ਕਿ ਸਿਰਫ 50% ਬਹੁਮਤ ਚਾਹੀਦੀ ਹੁੰਦੀ ਹੈ ਸੰਸਦ ਨੂੰ, ਤਾਂ ਉਹ ਕਿਸੇ ਵੀ ਚੇਂਜਸ ਕਰ ਸਕਦੇ ਨੇ, ਕਿਸੇ ਦੇ ਨਾਮ ਵਿੱਚ ਚੇਂਜਸ ਕਰ ਸਕਦੇ ਨੇ, ਜਾਂ ਕੋਈ ਵੀ ਏਰੀਆ ਦਾ ਨਾਮ ਬਦਲ ਕੇ ਕਿਸੇ ਹੋਰ ਨਾਮ 'ਤੇ ਰੱਖ ਸਕਦੇ ਨੇ। ਇਹ ਸੰਸ਼ੋਧਨ ਕਿਸ ਵਿੱਚ ਲਿਖਿਆ ਹੈ? ਉਹ 368 ਤੋਂ ਬਾਹਰ ਹੈ, ਜਿਹੜਾ ਆਰਟੀਕਲ 368 ਹੈ ਉਸ ਤੋਂ ਬਾਅਦ ਹੈ, ਤਾਂ ਕਰਕੇ ਇਸ ਆਰਟੀਕਲ ਨੂੰ ਅਨੁਛੇਦ 2 ਅਤੇ 3 ਦੇ ਅਕੋਰਡਿੰਗ। ਆਰਟੀਕਲ 4 ਇਹ ਕਿਉਂ ਕਹਿੰਦਾ ਹੈ? ਕਿਉਂਕਿ ਇਹ ਜਿਹੜਾ ਕਿ ਆਰਟੀਕਲ ਹੈ, ਇਹ ਅਨੁਛੇਦ ਸੰਸ਼ੋਧਨ 368 ਦੇ ਬਾਹਰ ਆਉਂਦਾ ਹੈ, ਤਾਂ ਕਰਕੇ ਰਾਸ਼ਟਰਪਤੀ ਦੀ ਅਨੁਮਤੀ ਦੀ ਜ਼ਰੂਰਤ ਨਹੀਂ ਹੈ। ਸਿਰਫ 50% ਬਹੁਮਤ ਯਾਨੀ ਵੋਟ ਜੇ ਸੰਸਦ ਕੋਲ ਹੈ, ਸੰਸਦ ਦੇ ਜਿਹੜੇ ਮੈਂਬਰ ਹੁੰਦੇ ਨੇ ਉਹਨਾਂ ਵਿੱਚੋਂ 50% ਉਸ ਗੱਲ ਨਾਲ ਸਹਿਮਤ ਹੈ, ਤਾਂ ਈਜ਼ੀਲੀ ਕੋਈ ਵੀ ਸੰਸਦ ਚੇਂਜਸ ਕਰ ਸਕਦੀ ਹੈ। ਅਤੇ ਇੱਕ ਪੁਆਇੰਟ ਯਾਦ ਰੱਖਿਓ, ਭਾਰਤ ਵਿੱਚ ਜਿਹੜੇ ਕਿ ਮੈਂਬਰ ਨੇ ਸੰਸਦ ਦੇ ਉਹ 542 ਹੈ। ਐਗਜ਼ਾਮ ਵਿੱਚ ਕਾਫੀ ਵਾਰ ਪੁੱਛ ਲਿਆ ਗਿਆ ਇਸ ਬਾਰੇ ਵੀ। ਅਤੇ ਆਰਟੀਕਲ 4 ਵਿੱਚ ਲਿਖਿਆ ਹੈ, ਜੇਕਰ ਅਨੁਛੇਦ 4 ਦੇ ਤਹਿਤ ਕੋਈ ਵੀ ਤਬਦੀਲੀ ਕੀਤੀ ਜਾਂਦੀ ਹੈ ਤਾਂ ਸੰਸਦ ਨੂੰ ਆਰਟੀਕਲ 1 ਅਤੇ ਆਰਟੀਕਲ 4 ਵਿੱਚ ਵੀ ਚੇਂਜਸ ਕਰਨੇ ਪੈਣਗੇ। ਓਕੇ ਦੋਸਤੋ, ਕਾਫੀ ਇੰਪੋਰਟੈਂਟ ਟੋਪਿਕਸ ਨੇ ਇਹ, ਸਿਰਫ ਵੀਡੀਓ ਨੂੰ ਦੇਖਿਆ ਨਾ ਕਰੋ, ਨਾਲ ਦੀ ਨਾਲ ਰਾਈਟ ਡਾਊਨ ਕਰਦੇ ਰਹੋ, ਫਿਰ ਹੀ ਤੁਹਾਡੇ ਐਗਜ਼ਾਮ ਦੀ ਤਿਆਰੀ ਪਰਫੈਕਟ ਹੋਵੇਗੀ। ਐਂਡ ਓਵਰਆਲ ਗੱਲ ਕਰੀਏ ਆਰਟੀਕਲ ਦਾ, ਜਿਹੜਾ ਵੀ ਆਪਾਂ ਪੜ੍ਹਿਆ ਉਸ ਵਿੱਚੋਂ ਆਪਾਂ ਨੂੰ ਨਤੀਜਾ ਕੀ ਨਿਕਲਦਾ ਹੈ? ਸਭ ਤੋਂ ਪਹਿਲਾਂ ਆਰਟੀਕਲ 1 ਵਿੱਚ ਕੀ ਲਿਖਿਆ ਹੈ ਕਿ ਭਾਰਤ ਯੂਨੀਅਨ ਆਫ ਸਟੇਟ ਯਾਨੀ ਰਾਜਾਂ ਦਾ ਸੰਘ ਹੈ। ਅਤੇ ਆਰਟੀਕਲ 2 ਵਿੱਚ ਕੀ ਲਿਖਿਆ ਹੋਇਆ ਕਿ ਵਿਦੇਸ਼ੀ ਰਾਜਾਂ ਨੂੰ ਭਾਰਤ ਵਿੱਚ ਮਿਲਾ ਸਕਦੇ ਨੇ। ਅਤੇ ਆਰਟੀਕਲ 3 ਵਿੱਚ ਕੀ ਲਿਖਿਆ ਹੋਇਆ ਕਿ ਭਾਰਤੀ ਰਾਜ ਦੇ ਨਾਮ ਚੇਂਜ ਕਰ ਸਕਦੇ ਹਾਂ। ਅਤੇ ਆਰਟੀਕਲ 4 ਵਿੱਚ ਕੀ ਲਿਖਿਆ ਹੋਇਆ, ਜੇਕਰ ਸੰਸਦ ਕੋਲ 50% ਬਹੁਮਤ ਹੈ ਤਾਂ ਬਿਨਾਂ ਰਾਸ਼ਟਰਪਤੀ ਦੀ ਅਨੁਮਤੀ ਤੋਂ ਕੋਈ ਵੀ ਚੇਂਜਸ ਕਰ ਸਕਦੇ ਆ। ਦੋਸਤੋ, ਇਸ ਟੋਪਿਕ ਦਾ ਨੈਕਸਟ ਪਾਰਟ ਤੁਹਾਨੂੰ ਮੈਂ ਕੱਲ੍ਹ ਆਪਣੇ ਚੈਨਲ 'ਤੇ ਪ੍ਰੋਵਾਈਡ ਕਰਾ ਦਿਆਂਗਾ। ਉਦੋਂ ਤੱਕ ਵੀਡੀਓ ਨੂੰ ਲਾਈਕ ਕਰ ਲਓ, ਕਮੈਂਟ ਕਰ ਲਓ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ।